and gentlemen, welcome to the channel. बारिश बहुत हो रही है जिस कारण करण जी ने रेनकोट पाया है। एक्चुअली लेक बंद करती है, मौसम खराब होने कारण मेरा ते हुन जा रहे हैं असि हमटा ते ओदे वास्ते जान वास्ते पास बनाना पैंदा है, जान नहीं दिंदे, तुसी देख ही रहे हो अगे फाटक लगा होया ते हिमाचल वाली गड्डियां ता इजली चली जांदी है। मतलब बाकी अगर किथे होर डिस्ट्रिक्ट तो आने आपा जिथो भी ता आपां नूं पास बनवाना पैंदा। हुण करण जी पास बनवाणगे ने हमटा वास्ते ते उत्थे बर्फ दे इगलू बने हुए ने ते बाकी जाके देखते हैं भी की मेरी लोकेशन है की कुछ है का उसे तुसी व्लॉग च देखियो। असी जा रहे हैं हमटा, इत्थे आप अपने रिस्क ते जा सकते हैं, वैसे जान नहीं दिंदे, पास बना के तुसी जा सकते हो जिसने भी जाना होवे ते व्यू बहुत अच्छा है इत्थों दा। एक्चुअली अज मौसम बहुत खराब है बिलकुल छोटे छोटे सड़क दे उत्ते जा रहे हैं, एक साइड पहाड़ ने एक साइड खाई है, बारिश के कारण तुहानूं साइड वाला पोर्शन दिखा नहीं सकती। देखो गड्डी पूरी घूमती है, देखो बहुत ज्यादा फोग है। ओह माय गॉड, नीचे देखो व्यू, व्यू देखा नहीं जा रहा, बहुत ज्यादा फोग है क्योंकि ऊपर आंदी स्नो, ऊपर बहुत ज्यादा स्नो है, बारिश हो रही है। देखो बिल्कुल सीधी चढ़ाई के उत्ते गड्डी रोकी है, बहुत ज्यादा टेढ़ा मेढ़ा रास्ता है, कुरकुरे वाला टेढ़े मेढ़े से भी ज्यादा। हाँ हाँ, कुरकुरे वाला टेढ़े मेढ़े नाला भी ज्यादा टेढ़ा है। जलेबी वांगू है, जलेबी गोल गोल होंदी है, तिखे तिखे मोड़ ने खड़वे खड़वे। हुण उपर पहुंच के मिलांगे, यहां अगर असि काफी उपर आ चुके हैं, मतलब बदलां दे विच आ कुछ भी दिख नहीं रहा, बहुत ज्यादा फोग पै रही है, मौसम खराब है, रिस्क लेता ऊपर आके, काफी ऊंचाई पे आ चुके हैं। साडे पीछे एक और चंडीगढ़ वाली गड्डी भी आ रही है। हां साडे पीछे गड्डियां तो आ रही हैं ने, चंडीगढ़ गड्डी भी, साडे अगे भी गड्डियां लंघ के गई ने, कुछ लोग वापसी भी गए ने। ओह माय गॉड, रास्ता भी बहुत खराब है, साफ मौसम च काफी हाइट ते बनया हुआ है हमटा। असि काफी उपर आ गए हैं, हमटा पहुंचने वाले हैं, ते जिवे कि पहला फोग वगैरह दिख रही सी ते ओ जिवे बदल सीगे ते ओ नीचे रह गए ने, इत्थे बारिश भी घट है, इत्थे बारिश भी घट है, उपर ਉੱਪਰ ਬਹੁਤ ਸੋਹਣੇ ਬਰਫ ਦੀ ਤਰ੍ਹਾਂ ਘਰ ਬਣਾਏ ਹੋਏ ਨੇ ਜਿੱਦਾਂ ਬਰਫ 'ਤੇ ਰਹੀਦਾ ਕੈਂਪਿੰਗ ਵਾਸਤੇ, ਅਤੇ ਦੇਖਦੇ ਹਾਂ ਅਗਰ ਸਾਨੂੰ ਇੱਥੇ ਰਹਿਣ ਦਾ ਵਧੀਆ ਹੋਇਆ ਤੇ ਅੱਜ ਰਾਤ ਅਸੀਂ ਉਰੇ ਸਟੇਅ ਕਰਾਂਗੇ। ਬੱਚਿਆਂ ਵਾਸਤੇ ਦੇਖਣ ਨੂੰ ਬਹੁਤ ਕੁਛ ਹੈ, ਨੀਚੇ ਤਾਂ ਬੱਦਲਾਂ ਤੋਂ ਉੱਪਰ ਆ ਗਏ, ਅਸੀਂ ਬੱਦਲਾਂ ਤੋਂ ਉੱਪਰ ਆ ਗਏ, ਸਾਰੀ ਫੋਗ ਅਸੀਂ ਨੀਚੇ ਛੱਡ ਆਏ ਹਾਂ। हम बादलों को छू रहे, छू छू के ऊपर जा रहे, रोड बहुत ही खराब है, कैंप खोल रहे हैं, बारिश बहुत हो रही है, ते असी अपना टेंट लगा लगे हैं। एक मिनट बेटा,
ਨੂਰ ਨਹੀਂ ਟਿਕਦਾ ਇਹਨੂੰ ਕਿਹਾ ਵੀ ਬਹਿਆ ਵਿੱਚ ਕਿਉਂਕਿ ਰੇਨਕੋਟ ਬੜੇ ਨੇ ਇਹਦੇ ਸਾਈਜ਼ ਦਾ ਰੇਨਕੋਟ ਨਹੀਂ ਹੈ ਖੁੱਲ ਗਿਆ ਸਾਰਾ ਹਾਂ ਹਾਂ ਬਸ ਐਡਾ ਮਾ ਹੀ ਆਵੇ ਨਾ ਕਿਹਾ ਨਹੀਂ ਉੱਥੇ ਇਹ ਬੰਦ ਕਰੇ ਕਿੰਦੀ ਬੰਦ ਕਰੇ ਤੁਲੇ ਕਿਰਨ ਅੰਦਰ ਵੜੋ ਆਰੇ ਮੈਂ ਨੋ ਤੋ ਬੂਟ ਲਾ ਕੇ ਅੰਦਰ ਵੜ ਜਾ ਜਾ ਹਾਂ ਹਾਂ ਦੱਸ ਮੈਂ ਖੋਲ ਮੂੰਹ ਇੱਧਰ ਆਪਣੀ ਤਾਂ ਉਧਰ ਚੱਕ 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 ਜਲਦੀ ਚੱਕ ਪਰੇ ਉਧਰ ਉਧਰ ਘੁੰਮ ਜਾ ਚੱਪਲਾਂ ਕਿੱਥੇ ਨੇ ਚੱਪਲਾਂ ਕੱਢ ਲਓ ਨਵੀਂ ਬੂਟ ਉਤਾਰ ਲੈ ਚੱਪਲਾਂ ਦਾ ਸੋਫਾ ਇੱਥੇ ਪਿਆ ਹੋਣਾ ਚੱਪਲਾਂ ਕੱਢ ਕੇ ਚੱਪਲਾਂ ਓਹੋ ਹੋ ਅਰੇ ਬੰਦਾ ਕੋਲ ਗਲਤ ਸਾਈਡ ਰੱਖ ਲਿਆ ਮੂੰਹ ਕੀ ਉਧਰ ਜਾ ਇੱਧਰ ਬਾਅਦ ਚ ਪਊਗੀ ਵਿੱਚ ਹੈਨਾ ਬਾਰਿਸ਼ ਉਧਰ ਕਰੋ ਬਰਫ ਵਾਲੀ ਸਾਈਡ ਕਰੋ ਮੂੰਹ ਇਹਦਾ ਫੜ ਫੜ ਉਧਰ ਕਿਉਂਕਿ ਬਾਰਿਸ਼ ਨਹੀਂ ਪਏਗੀ ਬਾਰਿਸ਼ ਦੀ ਉਧਰ ਨੂੰ ਐਦਾਂ ਟੇਢੀ ਆ ਨਾ ਬਾਰਿਸ਼ ਘੁੰਮ ਜਾ ਘੁੰਮ ਗਿਆ ਥੋੜਾ ਇੱਧਰ ਹੋ ਜਾ ਬਾਸ ਲੈ ਵੀ ਨੂੰ ਹੋ ਜਾ ਨਾਲ ਹਾਏ ਗਾਇਸ ਇਹ ਬਣੀ ਇਹ ਚੋਦਾ ਫੇਟ ਮਾਰਾ ਹੇ ਠੰਡ ਵਾਤਾ ਮੈਂ ਤਾਂ ਬਾਹਰ ਹੀ ਹੋ ਨਿਕਲ ਗਿਆ ਹੈ ਮੈਂ ਕਿ ਨਾ ਕਾਰ ਬੂਟ ਪੈਰ ਰੱਖ ਲਿਆ ਤੇ ਗੱਲ ਨਾ ਕਰੀ ਚੱਲ ਜਿੱਧਰ ਰੱਖ ਬੋਲ ਨਾ ਆ ਬੋਲ ਆ ਆ ਆ ਉਹ ਐਸੇ ਨਾ ਫੋਟਾ ਫੋਟਾ ਆਮੀ ਬਾਰਿਸ਼ ਨਹੀਂ ਦਾ ਪਾਇਆ ਚਲ फिर ਕੱਢੀ ਵੇ ਇਹ ਲੋੜੀ ਨਾ ਦਿੱਤਾ ਯਾਰ ਇਹ ਫੜ ਪਹਿਲਾਂ ਤਲਾਈ ਹੋਣੇ ਨੂੰ ਕਿਵੇਂ ਦਿਆਂ ਵਿੱਚ ਸਾਨੂੰ ਨਹੀਂ ਤਾਂ ਤੂੰ ਵੀ ਬੂਟ ਤਾਰ ਕੇ ਵਿੱਚ ਵੜਾ ਮੈਂ ਇੱਕ ਲੱਗ ਜਾਂ ਲਾ ਕੇ ਫੜਾ ਦੇ ਪਹਿਲਾਂ ਬੂਟ ਤਾਰ ਲੈ ਐ ਅੰਦਰ ਨਾ ਪਾ ਕੇ ਜਾਈ ਹੈ ਤੂੰ ਵਿੱਚ ਜਾ ਕੇ ਬੂਟ ਤਾਰ ਕੇ ਉੱਥੇ ਲੱਗ ਜਾ ਮੈਂ ਵੀ ਪਹਿਲਾਂ ਬੂਟ ਤਾਰ ਚੱਪਲ ਦੇ ਨੂੰ ਕੱਢ ਸਨੋਫਾਲ ਹੋ ਰਹੀ ਹੈ ਅਸੀਂ ਟੈਂਟ ਲਗਾਇਆ ਸੀ ਲੇਕਿਨ ਇੱਥੇ ਟੈਂਪਰੇਚਰ ਬਹੁਤ ਜ਼ਿਆਦਾ ਉੱਚਾ ਤਾਂ ਠੰਡ ਲੱਗ ਰਹੀ ਹੈ ਪੂਰੀ ਤਾਂ ਕਰਕੇ ਅਸੀਂ ਫਿਰ ਹੁਣ ਵਾਪਸ ਨੀਚੇ ਜਾ ਰਹੇ ਹਾਂ ठंड बहुत है वाओ असि रस्ते च रुक गए क्योंकि ठंड बहुत ज़्यादा लग रही है टैंपरेचर माइनस बच्चे बिल्कुल असि रुके हैं ड्रीम हम तक कैफे ड्रीम च हजे असं जाना है पर अस चाह पानी पी लिए तुम दिखाने कैफे एक कैफे बने हुआ दिखाते दिखाते ठंड पूरी सब की कंबड़ी छिड़ी हुई है दंद बज रहे हैं असी उपर लोकेशन च आ चुके हैं बारिश बहुत ज़्यादा तेज है कपड़े गिले हो गए से साढ़े तुम मैं दिखानी हाँ असी कॉटेज लिता है बहुत मुश्किल न मिले देखो साढ़े कप चाह पानी पी रहे ने रोटी अंदर गर्म ऐश है कपड़िया का असी खलारा पूरा पा चुके हैं सानू बड़ी मुश्किल नाल मिलिया है कॉटेज फैमिली कॉटेज एक्चुअली बाहर मतलब इन्नी ज्यादा बारिश है और सब ऑलरेडी बुक है हमटा लोकेशन है इत्थे
ਪਹਿਲਾਂ ਆਲਰੇਡੀ ਬੁਕਿੰਗ ਕਰਾਣੀ ਪੈਂਦੀ ਹੈ ਸਟੇ ਵਾਸਤੇ, ਤਾਂ ਬਹੁਤ ਮੁਸ਼ਕਿਲ ਸਾਨੂੰ ਇੱਕ ਕਾਟੇਜ ਮਿਲਿਆ, ਬਹੁਤ ਅੱਛਾ ਬਣਿਆ ਹੋਇਆ ਤੇ ਬਾਹਰ ਹੈ ਵਿਊ। ਚਲੋ ਮੇਰੀ ਚਾਹ ਠੰਡੀ ਹੋ ਰਹੀ ਹੈ, ਮੈਂ ਹਜੇ ਚੇਂਜ ਕਰਨਾ, ਸਭ ਚੇਂਜ ਕਰ ਚੁੱਕੇ ਆ, ਠੰਡ ਲੱਗ ਰਹੀ ਹੈ। ਬਾਏ ਬਾਏ, ਫਿਰ ਮਿਲਦੇ ਹਾਂ ਬਾਅਦ 'ਚ। ਅਸੀਂ ਆਪਣਾ ਫਿਰ ਤੋਂ ਸਟਾਰਟ ਕਰ ਲਿਆ ਕੈਂਪਿੰਗ ਇੱਥੇ ਕਮਰੇ 'ਚ। ਮੇਰੇ ਲਈ ਸਿੰਪਲ ਮੈਗੀ ਬਣਦੀ ਆ ਅਤੇ ਨੂਰ ਲਈ ਵੀ। ਕੀ ਆਪਕੋ ਕੈਸਾ ਲੱਗ ਰਿਹਾ ਹੈ? ਤੁਮ ਤੋ ਹਾਲ ਪਬਜੀ ਪਲੇਅਰ ਹੋ, ਔਰ ਤੁਮ ਇੰਸਟਾਗ੍ਰਾਮ ਤੁਮ ਪਬਜੀ ਨਹੀਂ ਖੇਲ ਬੀ ਜੀ ਐਮ ਆਈ ਸੀ ਸਵਾਪ ਇੰਜੋਏ ਕਰ ਰਹੇ ਹੋ, ਵੋ ਦੇਖੋ ਵਹਾਂ ਪੇ। ਇਹ ਮੰਮਾ ਉਹਦੀ ਉਹ ਬਣੀ ਹੋਈ ਆ ਨਾ ਪੇਂਟ, ਕੀ ਕਹਿੰਦੇ ਆ ਰੂੰ ਦੀ, ਉਹਦੀ ਕੱਪੜੇ ਦੀ ਹੈਂਡ ਕਰਾਫਟ ਮੈਗੀ ਤੁਹਾਨੂੰ ਫੜਾਇਆ ਤੁਸੀਂ। ਸਾਨੂੰ ਪੂਰੀ ਘਰ ਵਾਲੀ ਫੀਲਿੰਗ ਆ ਰਹੀ ਹੈ ਇੱਥੇ। ਉਹਨਾਂ ਨੇ ਕਿਹਾ ਜਿਵੇਂ ਮਰਜ਼ੀ ਤੁਸੀਂ ਜੋ ਕੁਛ ਮਰਜ਼ੀ ਬਣਾ ਸਕਦੇ ਹੋ, ਬਟ ਅਸੀਂ ਡਿਨਰ ਤਾਂ ਇੱਥੇ ਕੋਟੇਜ ਤੋਂ ਹੀ, ਹੋਟਲ ਤੋਂ ਹੀ ਆਰਡਰ ਕਰਾਂਗੇ। ਅਤੇ ਵਾਈਫਾਈ ਬੱਚੇ ਇੰਜੋਏ ਕਰ ਰਹੇ ਨੇ ਕਿਉਂਕਿ ਨੈਟਵਰਕ ਨਹੀਂ ਹੈ, ਟੈਂਪਰੇਚਰ ਬਹੁਤ ਜ਼ਿਆਦਾ ਮਾਈਨਸ ਹੈ ਇੱਥੇ। ਇਹ ਡਿਸ਼ ਹੈ ਕਿੱਟੂ ਪੋਚਾ, ਕੀ ਕਹਿ ਰਹੇ ਸੀ ਮਤਲਬ ਮੈਨੂੰ ਨਾਮ ਭੁੱਲ ਗਿਆ ਇਸ ਡਿਸ਼ ਦਾ। ਚਿਕਨ ਫਲੇਵਰ ਦੇ ਵਿੱਚ ਡਿਸ਼ ਹੈ, ਔਰ ਜਿਹੜੀ ਇਹਦੀ ਸੋਸ ਹੈ ਨਾ, ਇਹ ਕਹਿੰਦੇ ਵੀ ਜਿਹੜਾ ਵੀ ਕੋਈ ਪਰਸਨ ਖਾ ਲਵੇ ਨਾ, ਉਹਨੂੰ ਕੋਈ ਪੇਨ ਦੀ ਪ੍ਰੋਬਲਮ ਹੈ ਜਾਂ ਕੁਛ ਵੀ ਕੋਈ ਡਿਸੀਜ਼ ਹੈ ਬੋਡੀ ਦੇ ਵਿੱਚ, ਇਹ ਖਾਣ ਨਾਲ ਉਹ ਬੰਦਾ ਠੀਕ ਹੋ ਜਾਂਦਾ ਹੈ। ਤਾਂ ਇਹਦੀ ਸਪੈਸ਼ਲਿਟੀ ਹੈ ਹਿਮਾਚਲ ਦੀ। ਜਦੋਂ ਇਹਦੀ ਚਟਨੀ ਬਣਾਈ ਜਾਂਦੀ ਹੈ, ਜਿਹੜੇ ਇਹਦੇ ਪੱਤੇ ਹੁੰਦੇ ਹਿਮਾਚਲ ਸਪੈਸ਼ਲ ਮਿਲਦੇ ਆ, ਬਟ ਇਹਨੂੰ ਅਗਰ ਆਪਾਂ ਡਾਇਰੈਕਟਲੀ ਤੋੜ ਕੇ ਹੱਥ ਵਿੱਚ ਲੱਗ ਜਾਣ ਤਾਂ ਉਹਦੇ ਨਾਲ ਖਾਰਿਸ਼ ਹੋ ਜਾਂਦੀ ਹੈ। ਤਾਂ ਇਹਨੂੰ ਬਣਾਉਣ ਦੀ ਵੀ ਕੋਈ ਟੈਕਨੀਕ ਹੈ ਵੀ, ਮਤਲਬ ਡਾਇਰੈਕਟਲੀ ਕੁਛ ਨਹੀਂ ਕਰ ਸਕਦੇ ਹੈਗੇ, ਉਹ ਟੈਕਨੀਕ ਉਹਨਾਂ ਨੇ ਨਹੀਂ ਦੱਸੀ ਆਪਾਂ ਨੂੰ, ਬਟ ਸਪੈਸ਼ਲ ਹੈ ਇਹ ਚੀਜ਼। ਬਾਕੀ ਇਹਦਾ ਕੀ ਨਾਮ ਲੈਂਦੇ ਨੇ ਵਿਜਿਆ ਨਾਲ ਨੂੰ ਦੇਤਾ ਸੀਗਾ ਉਹਨੂੰ ਆਪਣਾ ਦੋਸਤ। ਚਲੋ ਬਾਹਰ ਦਾ ਇੱਕ ਵਾਰੀ ਮੈਂ ਵਿਊ ਦਿਖਾਨੀ ਆ। ਠੀਕ ਹੈ, ਤੇ ਇਹ ਹੀਟਰ ਨਾਲ ਬਹੁਤ ਅੰਦਰ ਗਰਮੈਸ਼ ਹੈ, ਬਟ ਬਾਹਰ ਬਹੁਤ ਜ਼ਿਆਦਾ ਠੰਡ ਹੈ। ਦੇਖੋ ਬਹੁਤ ਜ਼ਿਆਦਾ ਫੋਗ ਹੈ ਬਾਹਰ, ਧੁੰਦ ਇੰਨੀ ਕੁ ਪੈ ਰਹੀ ਹੈ, ਟਾਈਮ ਹਜੇ ਸਿਰਫ 4:45 ਹੋਏ ਹੈ, ਬਟ ਬਾਹਰ ਬਹੁਤ ਧੁੰਦ ਹੈ, ਫੋਗ ਪੈ ਰਹੀ ਹੈ ਸਾਰੇ ਪਾਸੇ, ਠੰਡ ਇੰਨੀ ਹੈ ਕਿ ਹਲਕਾ ਜਿਹਾ ਬਾਹਰ ਨਿਕਲੋ ਕੰਬਣੀ ਛਿੜ ਪੈਂਦੀ ਹੈ। ਮਿਲਦੇ ਹਾਂ ਹੁਣ ਬਾਅਦ 'ਚ। ਹੈਲੋ ਗਾਈਜ਼, ਅਸੀਂ ਹੁਣ ਪੂਰੇ ਗਰਮ ਹੋ ਚੁੱਕੇ ਹਾਂ, ਮਤਲਬ ਠੰਡ ਸੀਗੀ, ਅੱਛਾ ਠੰਡ ਸੀਗੀ ਲੇਕਿਨ ਹੁਣ ਗਰਮੀ ਲੱਗਣ ਲੱਗ ਗਈ ਹੈ, ਪ੍ਰੋਪਰ ਗਰਮੈਸ਼ ਹੋ ਗਈ ਹੈ। ਇੱਥੇ ਸਾਰਾ ਹੈਲੋ, ਹਮ ਸਾਰੇ ਸਿੰਡੂ ਮੰਡੂ ਬੈਠੇ ਹੈ, ਨੂਰ ਹੁਣੇ ਹੁਣੇ ਟੋਇਲਟ ਜਾ ਕੇ ਹੈ, ਕਹਿੰਦੇ ਇੰਨਾ ਠੰਡਾ ਪਾਣੀ ਹੀ ਸੰਗ ਹੋ ਗਿਆ, ਗੀਜ਼ਰ ਚਲਾਇਆ ਤਾਂ ਹੋਇਆ। ਇੱਧਰ ਸੁਣੋ, ਇੱਧਰ ਸੁਣੋ ਨੂਰ ਦਾ ਫੀਡਬੈਕ, ਨੂਰ ਪਾਣੀ ਕਿਵੇਂ ਜਾ ਹੈ? ਠੰਡਾ ਪੂਰਾ। ਕਿਵੇਂ ਉਹ ਕਿਵੇਂ ਲੱਗ ਰਿਹਾ? ਬਹੁਤ ਠੰਡਾ ਲੱਗ ਰਿਹਾ ਹੈ। ਅਸੀਂ ਥੱਲੇ ਕੈਫੇ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ, ਮਿਊਜ਼ਿਕ ਚੱਲ ਰਿਹਾ ਪੂਰਾ, ਇੰਜੋਏ ਹੈ, ਨੀਚੇ ਚੱਲਦੇ ਹਾਂ। ਮੇਰੀ ਹਾਲਤ ਬੇਹਾਲ ਹੋਈ ਪਈ ਹੈ, ਨੀਚੇ ਚੱਲਦੇ ਹਾਂ, ਨੀਚੇ ਕਾਫੀ ਮਤਲਬ ਕਿ ਮੰਮਾ ਦੱਸ ਹੀ ਦਿੱਤਾ ਹੋਣਾ।
चल भाई तेरे जिंदगी तर जाए।
फिर तो पागल है तो कड़िया रोके चुप कर फिर तो पागल है तो कड़िया रोके चुप कर मंसूरी का व्यू आ ना वह तो उस तो भी बेस्ट आ टॉप ते बच्चों का आ गया पिज्जा क्योंकि डिनर नू हजे टाइम है दिखाई पिज्जा की मेरा पिज्जा इतो का केड़ा मंगाया सी पनीर पिज्जा हैं केड़ा पिज्जा मंगाया सी डबल चीज दिखाई वैसे दिखाई गरा ना दे
ਵਾਓ ਆ ਜਾ ਮੈਨੂੰ ਪਲੇਟ ਚ ਤੇ ਦੇ ਪਾ ਕੇ ਨੂਰ ਤੇਰੇ ਵਾਸਤੇ ਗਰਮੀ ਹੈ ਬਾਹਰ ਕਿੰਨੀ ਜ਼ਿਆਦਾ ਠੰਡ ਹੈ ਹਮਾਰੇ ਵਾਸਤੇ ਗਰਮੀ ਹੈ ਥੱਪੜ ਖਾਏਗਾ ਤੂੰ ਰੁਕ ਜਾ ਨੂਰ ਅੱਥੇ ਮੀਰਰ ਚ ਕੁਛ ਨਹੀਂ ਦਿਖ ਰਿਹਾ ਬਾਹਰ ਦਾ ਸਬਰ ਇਹ ਨਾ ਮਚੀ आ जाओ तुसे भी पिज्जा खा लो ये है बाहर स्काई स्काई थोड़ा पाव बनू यार स्काई तू क्या खाएगा ओए कैच ब्रेड पाओ ना ब्रेड अच्छा चिकन पा रहे ओह वाओ पीछे गो गो बैक गो बैक गो बैक स्काई मेरा दिल कर रहा मैं वो कह रहा ले जाओ ना सारा डिग्गी बहुत समझदार है जिमे को उवे करदा है स्काई कैच वाओ स्कूबी ने नहीं ना रहन देना लड़नगे बहुत ज्यादा कैच देखो किन्नी फास्ट करता है एक पीस नहीं डिगन दे रहा थले ले सिखाया होया पूरा यार किन्ने केयरलेस है ना 3 किलोमीटर कह रहे हैं 3-4 किलोमीटर किन्ने केयरलेस है जिन्होंने रखिया होया बेचारा ठंड दे विच बारिश दे विच घूम रहा है स्काई कोई देगा होना ना फ्री वाले को एक केड़ी ब्रीड है दी हस्की हां हस्की चल सिट थका दा इतना सिर्फ हैंडशेक हैंडशेक कर हैंडशेक कर दो एक बार लगा हैंडशेक एक बार लगा वाओ ओ बोलो बोलो स्काई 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 हैंडशेक हैंडशेक ओ जा यार लगा कर रहे हैं तो स्काई भी साढ़े ना रोटी खा रहा है तो स्काई खाएगा कैसे देख रहा है बस सारा आ रहा है गुड मॉर्निंग फ्रेंड्स हमने उठे हैं हजे ब्रश वगैरह करना है ठंड बहुत है बारिश हो रही है सारी रात आहा चा वेरी गुड बहुत सो गुड चा अमन भाई बना के लेके आए शेफ हमारे इथे बेचारे असि पट्टी वाला लाया है बंद हो गई मैं ज्यादा लकड़ा पाती है बंद हो गई अच्छा ये शेफ है शेफ ओके ओके रात आपने डिनर बहुत टेस्टी बनाया था सच में हमने 3 दिन हो गए यहां पे आए हुए हैं ऐसा चिकन मैं घर पे बनाता हूं जैसा आप बोल रहे हैं तो वहाँ पे भी हम सियालिन में रुके थे खाना तो अच्छा था लेकिन आपके जितना अच्छा ठंडी हो रही है चाय ये पिए बातें बाद में करना आज मैंने बैटरी पीनी पै रही है मैं ब्रश नहीं करया क्योंकि जब ब्रश करने जावांगी बार मौसम इतना ठंडा जा ठंडी हो रही जय हो बस ये थोड़ा चल जाएगा शायद ये मोटे वाले डाल देना नवी उठती है ये ले जाओ किधर है तू मोटो गुड मॉर्निंग पुनीत भी सुत्ते भी गया रात में नोट भी सो रहा डोर बंद कर तुमने गुड मॉर्निंग बहुत ठंड है नजारा है आज अपन निकल जाएंगे तो कुछ लोग इदा भी ने जिन्होंने नाल थोड़ी दूर इन्हारे टेंट भी ने वो टेंट लिया होया लेकिन उन्होंने जैन साइज की वो कहना यार बहुत बुरा हाल है तो तीन तीन कंबल लैके भी उन्होंने ठंड लग रही है तो असी रात देखे ना एक लक्कड़ करके ना इन्होंने विचो लाया हुआ जिदा वैक्यूम वाला तो वह गर्मी बाहर नहीं जाती हैगी तो हम सू फिर पट्ठी चल गई है
ਤੇ ਬਹੁਤ ਵਧੀਆ ਹੁਣ ਦੇਖਦੇ ਆ ਕਿੱਦਾਂ ਉਹ ਕਹਿ ਰਹੇ ਠੰਡ ਲੱਗ ਰਹੀ ਸੀਗੀ ਮਤਲਬ ਇਹਦੇ ਟੈਂਪਰੇਚਰ ਇਹਨੇ ਇੰਨਾ ਉਹ ਕਰਤਾ ਸੀ ਨਾ ਬਾਹਰ ਮਾਈਨਸ ਸੀਗਾ ਟੈਂਪਰੇਚਰ ਔਰ ਅੰਦਰ ਰੂਮ ਬਿਲਕੁਲ ਗਰਮ ਸੀਗਾ ਔਰ ਮੈਂ ਕੰਬਲ ਵੀ ਉਤਾਰਤਾ ਸੀਗਾ ਕੰਬਲ ਤਾਂ ਨਹੀਂ ਹੈ ਰਜਾਈ ਹੈ ਤੇ ਮੈਂ ਉਤਾਰਤੀ ਸੀਗੀ ਤੇ ਮਤਲਬ ਮੈਨੂੰ ਗਰਮੀ ਲੱਗ ਰਹੀ ਸੀਗੀ ਬਹੁਤ ਤੇ ਪਤਾ ਹੀ ਨਹੀਂ ਲੱਗਿਆ ਹੈਗਾ ਰਾਤ ਤਾਂ ਬਿਲਕੁਲ ਵੀ ਤੁਹਾਡਾ ਇੱਕ ਕੰਬਲ ਲੈ ਕੇ ਚੁੱਤਾ ਹੋਇਆ ਬਾਹਰ ਨਿਕਲ ਕੇ ਪਤਾ ਲੱਗ ਰਿਹਾ ਕਿ ਬਹੁਤ ਜ਼ਿਆਦਾ ਠੰਡ ਹੈ ਮੈਂ ਦਿਖਾਉਂਦੀ ਹਾਂ ਤੁਹਾਨੂੰ ਇੰਨੀ ਬਾਰਿਸ਼ ਹੋ ਰਹੀ ਹੈ ਕਿ ਲੈਂਡਸਲਾਈਡਿੰਗ ਵੀ ਹੋ ਚੁੱਕੀ ਹੈ ਅੱਗੇ ਹੁਣ ਰਸਤੇ ਬੰਦ ਹੋ ਚੁੱਕੇ ਆ ਦੇਖਦੇ ਹਾਂ ਕਿ ਅਸੀਂ ਜਾ ਪਾਉਂਦੇ ਹਾਂ ਕਿ ਨਹੀਂ ਦੇਖੋ ਮੌਸਮ ਬਾਹਰ ਦਾ ਅੱਠ ਵੱਜ ਚੁੱਕੇ ਆ ਕਾਫੀ ਰਸਤਿਆਂ ਤੇ ਲੈਂਡਸਲਾਈਡਿੰਗ ਹੋ ਚੁੱਕੀ ਆ ਜਿਹਦੇ ਕਾਰਨ ਉਹਨਾਂ ਨੇ ਰਸਤੇ ਬੰਦ ਕਰਤੇ ਆ ਹੁਣ ਦੇਖਦੇ ਹਾਂ ਅਸੀਂ ਨਿਕਲ ਪਾਉਂਦੇ ਹਾਂ ਕਿ ਨਹੀਂ ਮਨੀਕਰਨ ਸਾਹਿਬ ਜਾਣਾ ਅਸੀਂ ਹੁਣ ਦੇਖਦੇ ਹਾਂ ਜਾਂਦੇ ਹਾਂ ਕਿਵੇਂ ਕਰਦੇ ਹਾਂ ਜਾਂ ਰੁਕਦੇ ਹਾਂ ਇੱਥੇ ਚਲੋ ਮਿਲਦੇ ਹਾਂ ਬੱਚੇ ਉੱਠ ਜਾਣ ਫਿਰ ਇੱਕ ਵਾਰ ਕਰਿਓ ਬੰਦ ਕਰਿਓ ਨਵੀਂ ਪੀ ਰਹੀ ਹੈ ਚਾਹ ਦੇਖੋ ਇੰਨੀ ਠੰਡ 'ਚ ਬਾਹਰ ਖੜ੍ਹੇ ਹਾਂ ਬੜੇ ਬੱਦਲ ਛਾਏ ਹੋਏ ਨੇ ਬੰਦਿਆਂ ਨੂੰ ਸੀਟਾਂ ਨਾ ਮਿਲਣ ਕੁੱਤੇ ਝੂਲਿਆਂ ਦੇ ਪਾਏ ਹੋਏ ਨੇ ਐ ਰਾਤੀ ਖਾ ਖੂ ਕੇ ਲੰਘ ਗਿਆ ਹੁਣ ਫੇਰ ਆ ਗਿਆ ਪ੍ਰੀਤ ਦਾ ਵੱਡਾ ਭਾਈ ਨੂਰ ਇਹਦਾ ਛੋਟਾ ਭਾਈ ਹੈ ਤੇ ਇਹ ਕਹਿੰਦਾ ਮੈਂ ਪ੍ਰੀਤ ਦੇ ਨਾਲ ਹੀ ਰਹਿਣਾ ਸਾਲੇ ਖਾ ਕੇ ਰਾਤ ਖਾ ਕੇ ਚਿਕਨ ਨਾਲੇ ਪੀਜ਼ਾ ਸਾਡੇ ਨਾਲੋਂ ਜ਼ਿਆਦਾ ਪੀਜ਼ਾ ਤੂੰ ਖਾ ਗਿਆ ਹੈ ਸਾਨੂੰ ਤਰਸ ਆ ਗਿਆ ਵਿਚਾਰਾ ਭੁੱਖਾ ਖਾ ਕੇ ਤੂੰ ਲੰਘ ਗਿਆ ਉਹ ਕਹਿ ਰਹੇ ਨੇ ਕਹਿੰਦੇ ਸਕਾਈ ਤੁਸੀਂ ਨਾਲ ਹੀ ਲੈ ਜਾਓ ਤੂੰ ਉੱਪਰ ਚੜ ਕਰਦੀ ਵੀ ਹੈ ਉਹ ਕਹਿ ਰਹੇ ਨੇ ਸਕਾਈ ਨੂੰ ਨਾਲ ਲੈ ਜਾਓ ਤੁਸੀਂ ਸਕਾਈ ਵਿਚਾਰਾ ਨਰਵਸ ਹੋਇਆ ਹੋਇਆ ਕਹਿੰਦਾ ਪ੍ਰੀਤ ਚੱਲੀਏ ਪ੍ਰੀਤ ਨੇ ਇਹਨੂੰ ਸਾਰਾ ਕੁਝ ਖਵਾਤਾ ਸੈਡ ਹੋ ਗਿਆ ਵੀ ਜਾ ਰਹੇ ਨੇ ਅੱਜ ਸੈਡ ਹੋ ਗਿਆ ਕਹਿੰਦਾ ਚੱਲੇ ਨੇ ਤੇ ਪ੍ਰੀਤ ਨੇ ਰਾਤੀਆਂ ਦੀ ਭਾਈ ਕੀਤੀ ਸੀ ਓ ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ ਜੋ ਅੱਲੜ ਪੂੜੇ ਵਿੱਚ ਲਾਈਆਂ ਤੋੜ ਨਿਭਾਵੀ ਵੇ ਮੈਂ ਤੇਰੀ ਤੂੰ ਮੇਰਾ ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀ ਵੇ ਜੋ ਅੱਲੜ ਪੂੜੇ ਵਿੱਚ ਲਾਈਆਂ ਤੋੜ ਨਿਭਾਵੀ ਵੇ ਮੈਂ ਤੇਰੀ ਤੂੰ ਮੇਰਾ ਹੋ ਅੱਛਾ ਇੱਕ ਗੱਲ ਦੱਸੋ ਮੁੰਡੇ ਸੋਹਣੇ ਹੁੰਦੇ ਨੇ ਜਾਂ ਕੁੜੀਆਂ ਜੇ ਕੁੜੀਆਂ ਥੋੜੀਆਂ ਹੁੰਦੀਆਂ ਉਹਨਾਂ ਨੂੰ ਬਿਊਟੀ ਪਾਰਲਰ ਜ਼ਿਆਦਾ ਲੋੜ ਤਾਂ ਪੈਂਦੀ ਮੁੰਡੇ ਆ ਤਾਂ ਅੱਧਾ ਹੀ ਬਿਊਟੀ ਪਾਰਲਰ ਬਣੇ ਹੀ ਕੁੜੀਆਂ ਵਾਸਤੇ ਨੇ ਜੇ ਕੁੜੀਆਂ ਨਹੀਂ ਜਾਣਗੀਆਂ ਤਾਂ ਬਿਊਟੀ ਪਾਰਲਰ ਬੰਦ ਹੋ ਜਾਣਗੇ ਘੱਟੋ ਘੱਟ 25 ਐਟਮਾਂ ਜਿਹੀਆਂ ਫੇਸ ਤੇ ਲੱਗ ਬਾਹਰ ਨਿਕਲਦੀਆਂ ਨਹੀਂ ਇੱਕ ਮਿੰਟ ਵਾਲ ਕੱਟਣੇ ਤੇ ਹੋਏ ਕੁੜੀਆਂ ਨੇ ਰੈਗੂਲਰ ਨਿਕਲਣਾ ਹੋਵੇ ਸਨਸਕ੍ਰੀਨ ਲਗਾਣਗੇ ਲਿਪਸਟਿਕ ਲਗਾਣਗੇ ਨਿਕਲ ਜਾਣਗੇ ਮੁੰਡੇ ਘੰਟਾ ਘੰਟਾ ਟ੍ਰਾਇਲ ਲੈ ਕੇ ਵਾਲ ਹੀ ਸੈੱਟ ਕਰਦੇ ਰਹਿੰਦੇ ਕੱਲੇ ਵਾਲ ਹੀ ਸੈੱਟ ਕਰੀਦੇ ਨੇ ਉਤਰੀ ਅੱਛਾ ਅੱਛਾ ਹੋਰ ਪਿਊਮ ਜਦੋਂ ਸੈਲੂਨ ਜਾਂਦੇ ਨੇ ਦਾੜੀ ਸੈੱਟ ਕਰਵਾਣ 2.5 3 ਘੰਟੇ ਲਗਾ ਕੇ ਆਉਂਦੇ ਨੇ ਤੇ ਐਵੇਂ ਨੂੰ ਅਸੀਂ ਫੇਸ਼ੀਅਲ ਕਰਾ ਕੇ ਆ ਜਾਂਦੇ ਆ ਮਾਲਿਸ਼ ਵਗੈਰਾ ਸਾਰਾ ਕੁਝ ਕਰਾਣਾ ਮੁੰਡਾ ਸਿਰ ਦੀ ਚੰਪੀ
ਫਿਰ ਐਦਾਂ ਕਰੋ ਨਾ, ਕੁੜੀਆਂ ਵੀ ਪਾਰਲਰ ਜਾਣਾ ਬੰਦ ਕਰ ਦਿੰਦੀਆਂ ਨੇ, ਤੁਸੀਂ ਵੀ ਦਾੜੀ ਦੁੜੀ ਵਾਲ ਕਟਾਣੇ ਬੰਦ ਕਰ ਦਿਓ। ਨਹੀਂ ਮੈਂ ਪੁੱਛਿਆ ਉਹਨਾਂ ਨੂੰ, ਕਹਿੰਦੇ ਨੀਚੇ ਉੱਤਰ, ਕਹਿੰਦਾ ਨਾਲ ਹੀ ਲੈਫਟ ਸਾਈਡ ਤੇ ਸਭ ਤੋਂ ਵਧੀਆ ਸੈਲੂਨ ਹੈਗਾ ਉਹਦਾ। ਹੁਣ ਅਸੀਂ ਆਏ ਹੋਏ ਆ 3 ਦਿਨ ਹੋ ਗਏ ਨੇ, ਮੈਂ ਇੱਕ ਦਿਨ ਵੀ ਨਾਮ ਨਹੀਂ ਲਿੱਤਾ ਵੀ ਮੈਂ ਸੈਲੂਨ ਜਾਣਾ, ਥਰੈਡਿੰਗ ਕਰਾਣੀ, ਕੁਝ ਕਰਾਣਾ। ਇਹ ਪਰਸੋਂ ਰੋਲਾ ਪਾਈ ਪਿਆ ਮੈਂ ਦਾੜੀ ਸੈੱਟ ਕਰਾਣੀ, ਕਟਿੰਗ ਕਰਾਣੀ। ਮੈਂ ਐਕਚੁਅਲ ਚ ਕੋਈ ਵੀ ਤਿਆਰੀ ਨਾਲ ਨਹੀਂ ਆਇਆ, ਮੇਰੀ ਦਾੜੀ ਵੱਧ ਗਈ ਹੈ, ਮੇਰਾ ਚੈਨ 2 ਦਿਨਾਂ ਬਾਅਦ ਇਹਨਾਂ ਦਾ ਇਹੀ ਹਾਲ ਹੈ, ਚੈਨ ਫਸ ਜਾਂਦੀ ਵਿੱਚ। ਹਾਂ ਫਸ ਜਾਂਦੀ ਚੈਨ, ਬਾਨੇ ਚੈਨ ਤੇਰੇ ਨਹੀਂ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰ ਮੈਨੂੰ ਪੱਟਿਆ। ਤੀਨ ਅਜੂਬੇ ਦੁਨੀਆ ਕੇ ਹੈ ਨਾ ਵੀ, ਲੰਬੇ ਜਿਹੇ ਵਾਲ ਤਿੰਨ ਜੰਮੇ ਤਿੰਨ ਨੇ ਖਲਾਰ ਕੇ, ਲੰਬੇ ਜਿਹੇ ਵਾਲਾਂ ਦੀਆਂ ਜੁਲਫਾਂ ਖਲਾਰ ਕੇ, ਜਿੱਤ ਗਈਆਂ ਤੂੰ ਅਸੀਂ ਬਹਿ ਗਏ ਬਾਜੀ ਹਾਰ ਕੇ, ਤੇਰਾ ਚੱਲ ਗਿਆ ਜ਼ੋਰ ਸਾਡਾ ਜੇਨ ਕਮਜ਼ੋਰ, ਤਾਈ ਮੂੰਹ ਮਾ ਟੁੱਟਣ ਤੋਂ ਬਚਿਆ, ਤੂੰ ਕੀ ਪਿਆਰ ਵਿੱਚ ਮੈਂ ਕੀ ਪਿਆਰ ਵਿੱਚੋਂ ਕੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਅਸੀਂ ਰੈਡੀ ਹੋ ਚੁੱਕੇ ਹਾਂ ਤੇ ਮਨੀਕਰਨ ਸਾਹਿਬ ਜਾਣਾ, ਬ੍ਰੇਕਫਾਸਟ ਕਰ ਰਹੇ ਬੱਚੇ। ਪਹਿਲਾਂ ਕਹਿ ਰਹੇ ਸੀ ਕਿ ਰਸਤੇ ਬਲੋਕ ਹੈ, ਬਟ ਹੁਣ ਕਲੀਅਰ ਹੋ ਗਏ ਰਸਤੇ, ਤੇ ਹੁਣ ਅਸੀਂ ਜਾਵਾਂਗੇ ਮਨੀਕਰਨ ਸਾਹਿਬ। ਹਮਾਰਾ ਬ੍ਰੇਕਫਾਸਟ ਹੋ ਗਿਆ, ਮੰਮਾ ਆਪਾਂ ਕਰਨ ਲੱਗਿਆ ਅਸੀਂ ਚੱਲ ਪਏ ਹਾਂ, ਕਿੱਥੇ ਚੱਲ ਹਮਟਾ, ਹਮਟਾ ਡ੍ਰੀਮ ਤੋਂ ਅਸੀਂ ਚੱਲ ਪਏ ਹਾਂ, ਹੁਣ ਜਾ ਰਹੇ ਹਾਂ ਅਸੀਂ ਮਨੀਕਰਨ, ਰੈਡੀ ਹੋ ਕੇ ਬੈਠ ਗਏ ਸਾਰੇ ਗੱਡੀ 'ਚ। ਹੋ ਗਿਆ ਨਹੀਂ, ਹੋ ਗਿਆ ਲਾ, ਕਿਉਂ ਨਾ ਮੈਂ ਸ਼ੁਕਰ ਮਨਾਵਾਂ ਮੇਰੇ ਮਾਲਕਾ, ਲਾਈ ਬਣੀ ਤਾਂ ਉੱਧਰ ਦੇਖ ਬੜੀ ਪਿੱਛੇ ਚਿੱਕੜ ਆ ਨੀਚੇ, ਇਹੀ ਮੋੜ ਆਪਾਂ ਨੂੰ ਰੇਕ ਕੇ ਕੱਢਣਾ ਮੇਰਾ, ਬਾਕੀ ਖੈਰ ਹੈ, ਬਹੁਤ ਜ਼ਿਆਦਾ ਚਿੱਕੜ ਹੈ ਨੀਚੇ। ਕਰਦੇ
ਕਰਕੇ ਫਿਰ ਫੋਰਮ ਭਰ ਲਿਆ। ਬੋਟ ਦਾ ਡਰਾਈਵਰ ਭੇਜ ਰਹੇ ਨੇ ਕਿੱਦਾਂ ਦਾ ਰਿਹਾ ਔਰ ਸਾਡਾ ਜਿਹੜਾ ਇਹਨਾਂ ਨੇ ਟੂਰ ਕਰਾਉਣਾ ਜਿੰਨਾ ਕੁ ਵੀ ਹੈ ਉਹ ਕਿੱਦਾਂ ਦਾ ਰਹੂਗਾ ਐਡਵੈਂਚਰ ਆ ਕੇ ਤੁਹਾਨੂੰ ਸਾਰਾ ਦੱਸਦੇ ਹਾਂ। ਬਾਕੀ ਇਹਨਾਂ ਨਾਮ ਵਧੀਆ ਸੁਣਿਆ ਸੀਗਾ, ਸਾਰਿਆਂ ਨੇ ਦੱਸਿਆ ਸੀਗਾ ਉੱਥੇ 311 ਇੱਦਾਂ ਕਰਕੇ ਕਲਾਸ਼ਾ ਤੋਂ ਹੈਗਾ, ਉੱਥੇ ਜਾ ਕੇ ਆਏ ਅਸੀਂ ਸਪੈਸ਼ਲ ਰੁਕੇ ਹਾਂ ਤਾਂ ਬਹੁਤ ਵਧੀਆ ਸਾਨੂੰ ਤਕਰੀਬਨ 40-50% ਡਿਸਕਾਊਂਟ 'ਤੇ ਇਹਨਾਂ ਨੇ ਕਰਕੇ ਦਿੱਤਾ। ਬਾਕੀ ਨੈਕਸਟ ਐਕਸਪੀਰੀਅੰਸ ਤੁਹਾਨੂੰ ਆ ਕੇ ਦੱਸਾਂਗੇ। ਬਾਏ, ਮਿਲਦੇ ਹਾਂ ਨੈਕਸਟ। ਹਾਂਜੀ, ਅਸੀਂ ਜਾ ਰਹੇ ਹਾਂ ਹੁਣ ਰੈਫਟਿੰਗ ਲਈ ਅਤੇ ਇਹ ਪਿੱਛੇ ਤੁਹਾਨੂੰ ਦੇਖ ਹੀ ਰਿਹਾ 311 ਇਹਨਾਂ ਦਾ ਨੰਬਰ ਹੈ ਜਿਹੜੇ ਲੈ ਕੇ ਜਾ ਰਹੇ ਨੇ ਅਤੇ ਜਾ ਕੇ ਦੇਖਦੇ ਹਾਂ। ਇਹਨਾਂ ਨੇ ਜਿਹੜੀਆਂ ਸੇਫਟੀ ਵਾਸਤੇ ਜੈਕਟਾਂ ਜੁਕਟਾਂ ਪਵਾਈਆਂ ਵੀ ਆ ਉਹ ਦਿਖਾ ਰਹੀ ਇੱਕ ਅਤੇ ਬਾਕੀ ਤੁਹਾਨੂੰ ਮਿਲਦੇ ਹਾਂ ਬਹੁਤ ਜਲਦੀ। ਨਵੀਂ ਪੁਨੀਤ, ਆਰ ਯੂ ਐਕਸਾਈਟਡ? ਨੂਰ ਹਮਾਰਾ ਸਭ ਤੋਂ ਜ਼ਿਆਦਾ ਐਕਸਾਈਟਡ ਨੂਰ ਹੈ। ਹਾਊ ਮਚ? ਨੂਰ ਸਭ ਤੋਂ ਜ਼ਿਆਦਾ ਐਕਸਾਈਟਡ ਹੈ। ਨੂਰ ਅੱਗੇ ਬੈਠਾ ਹੈ। ਚਲੋ ਮਿਲਦੇ ਆ ਹੁਣ। ਅਸੀਂ ਜਾ ਰਹੇ ਹਾਂ ਤੇ ਉਹ ਦੇਖੋ ਮੈਨੂੰ ਇਹਨਾਂ ਨੇ ਕੈਮਰਾ ਫੜਾਤਾ, ਮੇਰੇ ਰਿਸਕ ਤੇ ਸਾਰਾ ਕੁਝ ਛੱਡ ਰਹੇ ਆ ਇਹ। ਅਸੀਂ ਸਭ ਤੋਂ ਲੰਬੇ ਵਾਲੀ ਲਈ ਹੈ ਰਾਫਟਿੰਗ 40 ਮਿੰਟ ਦੀ, ਤਿੰਨ ਤਰ੍ਹਾਂ ਦੀਆਂ ਸੀਗੀਆਂ ਉਹਨਾਂ ਕੋਲ ਤੇ ਅਸੀਂ ਸਭ ਤੋਂ ਲੰਬੇ ਵਾਲੀ ਲਈ, ਫਿਰ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਚਲੋ ਡਿਸਕਾਊਂਟ ਦਿੱਤਾ ਤੇ ਹੁਣ ਦੇਖਦੇ ਹਾਂ। ਤਕਰੀਬਨ 10 ਕਿਲੋਮੀਟਰ ਦਾ ਹੈਗਾ ਏਰੀਆ। ਯੈਸ ਯੈਸ। ਔਰ 1 ਘੰਟਾ ਲੱਗੂਗਾ, ਉਹ ਤੁਹਾਨੂੰ ਦੱਸਦੇ ਹਾਂ 1 ਘੰਟਾ ਸਾਡਾ ਕਿੱਦਾਂ ਦਾ ਨਜ਼ਾਰਾ। ਮਿਲਦੇ ਹਾਂ ਦੇਖ ਤੋਂ ਬਾਅਦ। ਆ ਸਾਰੇ ਜਾ ਰਹੇ ਆ ਬਟ ਦੇ ਆਰ ਗੋਇੰਗ ਸਲੋ। ਗੁੱਡ ਗੁੱਡ, ਖਿੱਚੋ ਖਿੱਚੋ ਖਿੱਚੋ, ਲੈ ਜਾਓ ਆ ਬਤਾਈਏ ਨਾਮ ਬਤਾ ਕੇ ਹੈ। ਹਾਂਜੀ, ਆਪਣਾ ਨਾਮ ਰੈਫਟਿੰਗ ਨੰਬਰ, ਰੈਫਟਿੰਗ ਦਾ ਨਾਮ ਨੰਬਰ। ਹਾਂ, ਲੋਕ ਆਏਗੇ ਹਮਾਰੇ ਕੋ ਦੇਖ ਕੇ। ਓਕੇ, ਫਸਟ ਆਫ ਗੁੱਡ ਆਫਟਰਨੂਨ, ਵੈਲਕਮ, ਯੂਰ ਨੇਮ ਇਜ਼ ਬਿਆਸ ਐਂਡ ਦਿਸ ਇਜ਼ ਯੂਰ ਸਟਾਰਟਿੰਗ ਪੁਆਇੰਟ ਕਾਲਡ ਬਵੇਲੀ, ਯੂਰ ਐਂਡਿੰਗ ਪੁਆਇੰਟ ਇਜ਼ ਵੈਸ਼ਨੋ ਟੈਂਪਲ, ਯੂਰ ਰਾਈਟ ਡਿਸਟੈਂਸ ਇਜ਼ 9 ਕਿਲੋਮੀਟਰ ਐਂਡ ਔਨ ਦਾ ਰਿਵਰ ਟਾਈਮਿੰਗ ਇਜ਼ ਸਮਥਿੰਗ 50-55 ਮਿੰਟਸ, ਸਮਥਿੰਗ 1 ਆਵਰ, ਯਾ। ਦਿਸ ਇਜ਼ ਯੂਰ ਬੋਟ ਐਂਡ ਆਈ ਐਮ ਯੂਰ ਗਾਈਡ, ਮਾਈ ਸੈਲਫ ਸਟੀਫਨ। ਓਕੇ, ਆਈ ਵਿਲ ਟੋਲਡ ਯੂ ਹਾਊ ਟੂ ਸਿਟ ਔਨ ਦਾ ਬੋਟ। ਓਕੇ ਮੈਮ, ਕੰਪਲੀਟ ਹੋ ਗਿਆ। ਚਲੋ ਉਹਨਾਂ ਨੂੰ ਪੰਜਾਬੀ ਚ ਦੱਸ, ਆਪ ਪੰਜਾਬੀ ਮੇਂ, ਹਿੰਦੀ ਮੇਂ ਜੈਸਾ ਮਰਜ਼ੀ ਬੋਲੋ, ਕੰਫਰਟੇਬਲ ਹੋ। ਜੈਸੇ ਆਪ ਕੰਫਰਟੇਬਲ ਹੋ, ਹਿੰਦੀ ਮੇਂ ਬਤਾ ਦੋ। ਹਿੰਦੀ ਮੇਂ ਵੀ ਅੱਛਾ ਹੈ। ਅਬ ਬਤਾਓ ਕਿਆ ਕਿਆ ਇਨਸਟਰਕਸ਼ਨਸ ਹੋਤੀ ਹੈ। ਸਰ ਆਪਕੋ ਯਹਾਂ ਬੈਠਨਾ ਹੈ ਨਾ, ਯੂ ਸਿਟ ਹੇਅਰ ਲਾਈਕ ਦਿਸ ਨਾ, ਆਪਣੇ ਰਾਈਟ ਹੈਂਡ ਸੇ ਬਾਹਰ ਵਾਲਾ ਰੋਪ ਹੋਲਡ ਕਰਨਾ ਹੈ, ਲੈਫਟ ਹੈਂਡ ਸੇ ਮਿਡਲ ਰੋਪ ਹੋਲਡ ਕਰਨਾ ਹੈ, ਟੋਟਲੀ ਆਊਟਸਾਈਡ ਬੈਠਨਾ ਹੈ, ਇਨਸਾਈਡ ਨਹੀਂ ਬੈਠਨਾ। ਆਪਕੋ ਬੋਡੀ ਕਾ ਵੇਟ ਜੋ ਹੈ ਨਾ ਪ੍ਰੋਪਰਲੀ ਇਸ ਤਰ੍ਹਾਂ ਸੇ ਰਹਿਣਾ ਚਾਹੀਏ, ਆਪਕਾ ਰਾਈਟ ਫਿਟ ਫਰੰਟ ਕੀ ਤਰਫ, ਲੈਫਟ ਫਿਟ ਬੈਕ ਸਾਈਡ ਤਰਫ, ਇਸ ਤਰ੍ਹਾਂ ਸੇ ਰਾਈਟ ਹੈਂਡ ਐਂਡ ਲੈਫਟ। ਮੈਮ ਆਪਕੋ ਸੇਮ ਇਨਕੇ ਅਪੋਜ਼ਿਟਿਵ ਬੈਠਨਾ ਹੈ, ਆਪਕਾ ਲੈਫਟ ਹੈਂਡ ਸੇ ਬਾਹਰ ਪਕੜਨਾ ਹੈ ਔਰ ਰਾਈਟ ਹੈਂਡ ਸੇ ਮਿਡਲ ਰੋਪ ਪਕੜਨਾ ਹੈ, ਠੀਕ ਹੈ। ਔਰ ਦੇਖੀਏ ਫਿਰ ਆਪ ਮੇ ਸੇ ਇੱਕ ਜਨ, ਆਪ ਮੇ ਸੇ ਇੱਕ ਜਨ ਯਹਾਂ ਬੈਠੇਂਗੇ, ਆਪ ਦੋਨੋਂ ਲੜਕੀਆਂ ਬਿਠਾਈਏ, ਉਨੀਤ ਬੈਠੇਗੀ, ਠੀਕ ਹੈ। ਰਾਈਟ ਹੈਂਡ ਸੇ ਇਧਰ, ਲੈਫਟ ਹੈਂਡ ਸੇ ਇਧਰ ਪਕੜਨਾ, ਇਸ ਤਰ੍ਹਾਂ ਸੇ ਟੋਟਲੀ ਇਨਸਾਈਡ ਬੈਠਣਾ, ਐਸਾ ਬਾਹਰ ਕੀ ਤਰਫ, ਬਾਹਰ ਨੂੰ ਨਹੀਂ ਬੈਠਣਾ, ਔਰ ਇਸ ਤਰ੍ਹਾਂ ਸੇ ਨਾ, ਠੀਕ ਹੈ। ਔਰ ਆਪਨੇ ਇਨਕੇ ਅਪੋਜ਼ਿਟਿਵ ਬੈਠਣਾ ਉਧਰ ਕੀ ਤਰਫ, ਫਿਰ ਆਪਨੇ ਇੱਕ ਸਟੈਪ ਪਿੱਛੇ ਬੈਠਣਾ ਹੈ, ਠੀਕ ਹੈ। ਔਨ ਦਾ ਰਿਵਰ ਬੋਟ ਚਲੇਗਾ, ਪਾਣੀ ਆਏਗਾ, ਸੀਟ ਸੇ ਖੜਾ ਨਹੀਂ ਹੋਣਾ ਹੈ ਔਰ ਰੋਪ ਨਹੀਂ ਛੋੜਨਾ। ਓਕੇ, ਔਨ ਦਾ ਰਿਵਰ ਡੋਂਟ ਸਟੈਂਡ ਯੂਅਰ ਸੀਟ ਐਂਡ ਡੂ ਨੋਟ ਲੀਵ ਦਾ ਰੋਪ। ਓਕੇ, ਜਹਾਂ ਪਰ ਇਹ ਨਾਰਮਲ ਸੈਕਸ਼ਨ ਆਤਾ ਹੈ, ਯਹਾਂ ਕੁਛ ਵੀ ਕਰ ਸਕਤੇ ਹੋ ਨਾ, ਬਾਕੀ ਜ਼ਿਗਜ਼ੈਗ ਪੁਆਇੰਟ ਆਏਗਾ ਤੋ ਵਹਾਂ ਪਰ ਥੋੜਾ ਸਾ ਜ਼ਿਆਦਾ ਹੀ ਆਪਕੋ ਹੈ ਨਾ, ਜਬ ਜ਼ਿਗਜ਼ੈਗ ਹੋਗਾ ਥੋੜਾ ਜ਼ਿਆਦਾ ਹੀ ਡਰ ਲੱਗੇਗਾ, ਤੋ ਰੋਪ ਟਾਈਟਲੀ ਪਕੜ, ਔਨ ਦਾ ਰਿਵਰ ਖੜੇ ਨਹੀਂ ਹੋਣਾ, ਠੀਕ ਹੈ ਬੇਟਾ, ਜੋ ਮਰਜ਼ੀ ਹੋ ਜਾਏ ਖੜੇ ਨਹੀਂ ਹੋਣਾ, ਰੱਸੀ ਨਹੀਂ ਛੱਡਣੀ। ਸੇਫਟੀ ਕਮਾਂਡ ਰਹੇਗਾ ਗੈਟ ਡਾਊਨ ਤੋ, ਗੈਟ ਡਾਊਨ ਕਿਸ ਤਰ੍ਹਾਂ ਸੇ ਕਰਨਾ ਹੈ, ਯਹਾਂ ਦੇਖੋ ਨਾ ਪਿੱਛੇ ਵਾਲੇ, ਆਪ ਇਧਰ ਦੇਖੋ, ਗੈਟ ਡਾਊਨ ਕਰੋਗੇ ਆਪ, ਇਧਰ ਦੇਖੋ ਨਾ, ਇਸ ਤਰ੍ਹਾਂ ਸੇ ਸਟੈਂਡ ਹੋਣਾ ਹੈ, ਨੀ ਬੈਂਡ ਕਰਨਾ ਹੈ, ਪ੍ਰੋਪਰਲੀ ਇਨਸਾਈਡ ਬੈਂਡ ਕਰਨਾ ਹੈ ਫਲੋਰ ਕੇ ਉੱਪਰ ਨਾ, ਲਾਈਕ ਇਸ ਤਰ੍ਹਾਂ ਸੇ ਬੋਥ ਹੈਂਡ ਸੇ ਬਾਹਰ ਵਾਲਾ ਰੋਪ ਪਕੜਨਾ ਹੈ, ਆਪਣਾ ਅਪਰ ਪਾਰਟ ਜਹਾਂ ਤੱਕ ਹੋ ਸਕੇ ਬਾਹਰ ਕੀ ਤਰਫ ਵੇਟ ਦੇਣਾ, ਲਾਈਕ ਦਿਸ। ਓਕੇ, ਦੈਟ ਇਜ਼ ਗੈਟ ਡਾਊਨ, ਜਬ ਮੈਂ ਕਮ ਬੈਕ ਹੋਊਂਗਾ ਈਜ਼ੀਲੀ ਆਪਣੇ ਆਪਣੀ ਸੀਟ ਪੈਣਾ, ਔਰ ਆਪ ਦੋਨੋਂ ਨੇ ਇਸ ਤਰ੍ਹਾਂ ਸੇ ਇਸ ਤਰਫ, ਠੀਕ ਹੈ, ਆਪਣੇ ਵੀ ਉਸ ਤਰਫ ਚਲਣਾ, ਆਪਣੇ ਇੱਕ ਸਟੈਪ ਪਿੱਛੇ ਰਹਿਣਾ, ਔਰ ਜੋ ਫਰੰਟ ਵਾਲੇ ਹੋਣਗੇ ਉਹ ਆਊਟਸਾਈਡ ਨਹੀਂ ਕਰੇਂਗੇ ਨਾ। ਸਰ ਆਪਣੇ ਦੇਖੋ ਗੈਟ ਡਾਊਨ ਕਿਸ ਤਰ੍ਹਾਂ ਸੇ ਕਰਨਾ ਹੈ, ਲਾਈਕ ਬੈਠਣਾ ਹੋ ਤੋ ਜਸਟ ਆਪਣੇ ਨੀ ਬੈਂਡ ਕਰਨਾ ਹੈ ਮੈਮ, ਆਪਣੇ ਇਸ ਤਰਫ ਔਰ ਆਪਣੇ ਇਸ ਤਰ੍ਹਾਂ, ਔਰ ਆਪਣਾ ਫਰੰਟ ਕੀ ਤਰ੍ਹਾਂ ਬੋਡੀ ਵੇਟ ਦੇਣਾ ਹੈ, ਦੋਨੋਂ ਹੱਥ ਸਾਈਡ ਰੋਪ ਪਕੜਨਾ ਹੈ, ਮਿਡਲ ਰੋਪ ਛੋੜ ਦੇਣਾ ਹੈ,
ठीक है, वेट आगे को और इस तरह सर झुका के, जब मैं कम बैक बोलूंगा इजीली अपने सीट पे आना और इजीली बैठ जाना। ओके ठीक है, ओके चलो। क्लियर बच्चों? नूर डर रहे हैं, रो रहे हैं, कुछ भी नहीं होता, कितना एंजॉय कर रहे हैं उधर, देखो ना कुछ डर लग रहा है। नूर की हार्ट बीट हुई है धक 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 धक। नवी तेन डर लग रहा? बिल्कुल भी नहीं। नहीं तेन तुहानू तुसा बहुत डर रहे होंगे। ले मैं कब डर रहा होगा भाई, क्यों मैं कभी पानी च नहीं उठता, एक बार तेन डुबो दिता ही। बोल के ब्लॉग च दसो ना, असं हूँ इधर करो, असं हूँ पहले अपने आईफोन ले आए थे अपने रिस्क से, फिर भी आईफोन साढ़े नाल ही जाऊगा, पर असं उन्होंने कोल कैमरा हैगा GoPro हैगा, GoPro तो वह बनाएंगे कहते जिदा कि तुम ब्लॉक वगैरह जी पानी है कि जिदा ज़्यादा वो आ जाता अपना पत्थर वगैरह तो उत्थे ज़्यादा उच्ची नीची हो जाती है तो फिर उत्थे वधिया नहीं बनूगी, तो करके फिर असं अपना GoPro भी एक मंगवा लिया तो वो एक्स्ट्रा चार्जिस दिते ने। आ गया आ गया साडा GoPro तो ये हुण चलूगा। हाँ हाँ वो रखने लगे हैं, चलो बाय। ऐसा देखो सारे एक बार नूर हंस के।